Today, my seminar topic is role of ICT in creating awareness about human rights, environmental and peace values. सब तो पहला आप इंट्रोडक्शन देखेंगे. आज का युग जो है आईसीटी का युग है. आज की मॉडर्न मॉडर्न अंडरस्टैंडिंग नो आईसीटी क्रांति का युग किया जाता है. आईसीटी जो है उसने मनुखी जीवन के हर पक्ष को प्रभावित किया है. आईसीटी ने मनुखा के विच ह्यूमन राइट्स एनवायरमेंटल वैल्यूज एंड पीस वैल्यूज के प्रति जो है अवेयरनेस पैदा की है. अगे है कंसैप्ट ऑफ आईसीटी. आईसीटी का पूरा नाम इंफॉर्मेशन एंड कम्युनिकेशन टेक्नोलॉजी है. आईसीटी विच तीन शब्दों के मेल तो बनिया है. सब तो पहला इंफॉर्मेशन, दूसरा है कम्युनिकेशन, तीसरा है टेक्नोलॉजी. इस विच इंफॉर्मेशन का अर्थ है कोई भी काम है उसकी पहली पीढ़ी जिस दे विच असी किसी काम की शुरुआत करते हैं वह है साड़ी इंफॉर्मेशन. काम के जरिए आप जो है सूचना का संचार करते हैं. अगे है कम्युनिकेशन. कम्युनिकेशन एक अजिही प्रक्रिया है जिस विच दो व्यक्ति आपस विच एक दूसरे नाल कोई भी भाषा या कोई भी आम भाषा उसदे विच अपनी सूचनावां अपनी गलबातों का जो है एक दूजे नाल आदान प्रदान करते हैं. ते टेक्नोलॉजी शब्द जो है कंप्यूटर इंटरनेट ऑडियो विजुअल एस जो है उसके प्रयोग नाल जुड़िया है क्योंकि टेक्नोलॉजी दे विच हार्डवेयर सॉफ्टवेयर वर्गे उपकरण शामिल होंगे ने. ते आईसीटी जो है ओनू असी जानकारी नू संचार करन दे लई ते जानकारी नू संभालन दे लई असी जो है वरतदे हां. अगे है रोल ऑफ आईसीटी इन क्रिएटिंग अवेयरनेस अबाउट एनवायरमेंटल वैल्यूज. सब तो पहला आपां इहदी इंट्रोडक्शन देखांगे कि वातावरण एजुकेशन एनवायरमेंटल एजुकेशन जिहड़ी आ उहदे खेत्र विच आईसीटी दी बहुत संभावना है. जिवें कि असी आईसीटी नू किसी भी खेत्र दे विच इस्तेमाल कर सकते हैं जिवें बिजनेस इकनोमिक्स कल्चरल एंड पोलिटिकल इंटरनेट सहूलत वर्ल्ड वाइड वैब GIS मतलब के जोग्राफिकल इंफॉर्मेशन सिस्टम ते सैटेलाइट दे जरिए जानकारी दे विकास ने जो है वातावरण के बख बख पहलुआ ते सानू अप टू डेट जानकारी जो है पैदा कीती है. वातावरण के अध्ययन के लिए बहुत सारे सॉफ्टवेयर विकसित किए गए ने जो मनुख नू सब्जेक्ट नू समझन ते सीखन दे विच मदद करते ने. आईसीटी की वरतों जो है वातावरण के बख बख खेत्रों विच हुंदी है. सब तो पहला पॉइंट है डेटाबेस. डेटाबेस की हुंदा वा कि बख बख विषयां ते आपस विच जुड़े डाटा का एक भंडार हुंदा वा. ये आम तौर ते कंप्यूटराइज इहदे विच जिहड़ी भी इनफॉर्मेशन है उहदी प्लानिंग वे दे नाल कीती जांदी है. ते भारत सरकार जो है उहदे वातावरण ते जंगलात मंत्रालय ने बख बख बायोटिक कम्यूनिटीज दे डेटाबेस नूं कंपाइल करन दा काम शुरू कीता. ते इस डेटाबेस दे विच जंगली जीवन डेटाबेस एनवायरमेंट कंजरवेशन डेटाबेस आदि शामिल है. सैकेंड पॉइंट है एनवायरमेंटल इंफॉर्मेशन सिस्टम जिन्हों असं ENVIS भी कह सकते हैं. ते भारत सरकार के वातावरण के जंगलात मंत्रालय ने वातावरण संबंधी जानकारी प्रणाली जिन्हों असं ENVIS नाम की सूचना प्रणाली कहते हैं वह बनाई है. यदा मुख्य दफ्तर जो है दिल्ली विच है. ते ENVIS का काम जो है प्रदूषण को कंट्रोल करन एनवायरमेंट को किवें कंजर्व करना उन्हें देखता वा. ते वातावरण नाल जुड़े मीडिया वर्गे खेत्र विच डेटाबेस का जिहड़ा नैटवर्क तैयार करने लई इहनूं इस्तेमाल किया जाता है. अगे थर्ड पॉइंट है रिमोट सेंसिटिव. रिमोट सेंसिटिव है सैटेलाइट जिहड़ियां तस्वीरां पेश हुंदियां ने ਉਹ ਸੈਟੇਲਾਈਟ ਦੀਆਂ ਤਸਵੀਰਾਂ ਸਾਨੂੰ ਭੌਤਿਕ ਤੇ ਜੀਵ ਵਿਗਿਆਨਕ ਸਰੋਤਾਂ ਬਾਰੇ ਅਸਲ ਜਾਣਕਾਰੀ ਜੋ ਹੈ ਪ੍ਰਦਾਨ ਕਰਦੀਆਂ ਨੇ. ਤੇ ਵਾਤਾਵਰਨ ਦੇ ਕਈ ਪਹਿਲੂ ਜਿਵੇਂ ਕਿ ਪਾਣੀ ਦੀ ਨਿਕਾਸੀ, ਜੰਗਲਾਂ ਦੀ ਕਟਾਈ, ਵਾਤਾਵਰਨ ਦੇ ਮੁੱਦੇ, ਵਾਤਾਵਰਨ ਦੇ ਪ੍ਰਭਾਵ ਜਿਹੜੇ ਨੇ ਉਹਦੇ ਬਾਰੇ ਸਾਰੀ ਡਿਜੀਟਲ ਜਾਣਕਾਰੀ ਜਿਹੜੀ ਆ ਸੈਟੇਲਾਈਟ ਤੋਂ ਸਾਨੂੰ ਪ੍ਰਾਪਤ ਹੁੰਦੀ ਆ. ਤੇ ਰਿਮੋਟ ਸੈਂਸਿਟਿਵ ਦੀ ਵਰਤੋਂ ਅਸੀਂ ਇਲੈਕਟ੍ਰੋਨਿਕ मैगनैटिक रेडिएशन का पता कर लगाने के लिए करते हैं. अगे है चौथा पॉइंट जियोग्राफिकल इंफॉर्मेशन सिस्टम GIS. GIS जो है
ਇਨਵਾਇਰਮੈਂਟਲ ਮੈਨੇਜਮੈਂਟ ਵਿੱਚ ਇੱਕ ਪ੍ਰਭਾਵਸ਼ਾਲੀ ਸਾਧਨ ਸਾਬਿਤ ਹੋਈ ਹੈ। GIS ਦੇ ਖੇਤਰ ਵਿੱਚ ਕੰਮ ਕਰਨ ਲਈ ਕਈ ਉਪਯੋਗੀ ਸੌਫਟਵੇਅਰ ਤਿਆਰ ਕੀਤੇ ਗਏ ਨੇ ਤੇ GIS ਦਾ ਮੁੱਖ ਕੰਮ ਵਾਤਾਵਰਣ ਸੰਬੰਧੀ ਜੋ ਸਮੱਸਿਆਵਾਂ ਨੇ ਉਹਦੀ ਜਾਂਚ ਕਰਨ, ਉਹਦਾ ਮੁਲਾਂਕਣ ਕਰਨ ਦੇ ਲਈ ਇਸਤੇਮਾਲ ਹੁੰਦਾ ਹੈ। GIS ਵਾਤਾਵਰਣ ਦੀ ਸੰਭਾਲ, ਵਾਤਾਵਰਣੀ ਪ੍ਰਬੰਧਨ, ਇਨਵਾਇਰਮੈਂਟ ਨੂੰ ਕਿਵੇਂ ਕੰਜ਼ਰਵ ਕਰਨਾ ਵਾ, ਵਾਤਾਵਰਣ ਉੱਤੇ ਜਿਹੜੇ ਪ੍ਰਭਾਵ ਨੇ ਉਹਦੇ ਮੁਲਾਂਕਣ ਦੇ ਵਿੱਚ GIS ਜੋ ਆ ਪ੍ਰਮੁੱਖ ਭੂਮਿਕਾ ਨਿਭਾਉਂਦੇ ਹਨ। ਅੱਗੇ ਆ ਸੈਟੇਲਾਈਟ ਡਾਟਾ। ਸੈਟੇਲਾਈਟ ਡਾਟਾ ਜੋ ਆ ਉਹ ਇਨਵਾਇਰਮੈਂਟ ਦੇ ਸੰਬੰਧੀ ਇਨਫੋਰਮੇਸ਼ਨ ਦੇਣ ਦੇ ਵਿੱਚ ਸਾਡੀ ਸਹਾਇਤਾ ਕਰਦਾ ਹੈ। ਇਹ ਓਜ਼ੋਨ ਦੀ ਪੋਲਿਊਸ਼ਨ ਤੇ ਮੌਸਮ ਦੀ ਭਵਿੱਖਬਾਣੀ ਕਰਨ ਦੇ ਬਾਰੇ ਵੀ ਸਾਨੂੰ ਜਾਣਕਾਰੀ ਦਿੰਦਾ ਹੈ। ਅੱਗੇ 6 ਪੁਆਇੰਟ ਆ ਵਰਲਡ ਵਾਈਡ ਵੈਬ। ਵਰਲਡ ਵਾਈਡ ਵੈਬ ਜੋ ਆ ਉਹਦੇ ਉੱਤੇ ਮੌਜੂਦਾ ਅੱਜ ਕੱਲ ਦਾ ਜੋ ਡਾਟਾ ਵਾ ਉਹਦਾ ਬਹੁਤ ਸਾਰਾ ਹਿੱਸਾ ਉਪਲਬਧ ਹੈ। ਵਰਲਡ ਵਾਈਡ ਵੈਬ DCM ਮਤਲਬ ਕਿ ਇਨਵਾਇਰਮੈਂਟਲ ਸਾਇੰਸ ਐਂਡ ਮਲਟੀਮੀਡੀਆ ਡਿਜੀਟਲ ਕੰਟੈਂਟ ਮੈਨੇਜਰ ਦੇ ਰੂਪ ਵਿੱਚ ਸ਼ਾਮਿਲ ਹੈ। ਇਹ CD-ROM ਵਾਤਾਵਰਣ ਵਿਗਿਆਨ ਦੇ ਸਿਧਾਂਤ, ਵਾਤਾਵਰਣ ਵਿਗਿਆਨ ਨਾਲ ਸੰਬੰਧਿਤ ਸਮੱਸਿਆਵਾਂ ਬਾਰੇ ਸਾਨੂੰ ਫਲੈਕਸੀਬਲ ਜਾਣਕਾਰੀ ਜੋ ਹੈ ਪ੍ਰਦਾਨ ਕਰਦਾ ਹੈ। ਵਰਲਡ ਵਾਈਡ ਵੈਬ ਹਰ ਪਹਿਲੂ ਤੇ ਕਲਾਸਰੂਮ ਚ ਜੋ ਵੀ ਐਕਟੀਵਿਟੀਜ਼ ਹੁੰਦੀਆਂ ਨੇ, ਪਾਵਰ ਪੁਆਇੰਟ ਲੈਕਚਰ, ਪ੍ਰੈਜੈਂਟੇਸ਼ਨ, ਐਨੀਮੇਸ਼ਨ, ਕੁਇਜ਼ ਨਾਲ ਸੰਬੰਧਿਤ ਜੋ ਵੀ ਵਾਤਾਵਰਣ ਦਾ ਅਧਿਐਨ ਕਰਨ ਵਾਲੇ ਅਧਿਆਪਕਾਂ ਦੇ ਲਈ ਇਹ ਵਰਲਡ ਵਾਈਡ ਵੈਬ ਜੋ ਹੈ ਬਹੁਤ ਲਾਭਕਾਰੀ ਸਿੱਧ ਹੋਇਆ ਹੈ। ਇਸ ਪ੍ਰਕਾਰ ਜੋ ICT ਹੈ ਉਹ ਵੱਧ ਰਹੇ ਕਾਰਜਾਂ ਦੇ ਨਾਲ ਤੇਜ਼ੀ ਨਾਲ ਜੋ ਹੈ ਫੈਲ ਰਿਹਾ। ਵਾਤਾਵਰਣ ਦੇ ਖੇਤਰ ਵਿੱਚ ਸਿੱਖਿਆ ਪ੍ਰਬੰਧਨ ਤੇ ਯੋਜਨਾਬੰਦੀ ਵਿੱਚ ਪ੍ਰਭਾਵਸ਼ਾਲੀ ਭੂਮਿਕਾ ਦੇ ਨਾਲ ਜਿਹੜੇ ਆ ਨਵੇਂ ਰਾਹ ਜਿਹੜੇ ICT ਦੇ ਲਈ ਉਹ ਖੋਲ੍ਹੇ ਜਾ ਰਹੇ ਹਨ। ਜੋ ਪੁਆਇੰਟ ਇਹਦੇ ਵਿੱਚ ਨਾ ਸਮਝ ਆਇਆ ਹੋਵੇ ਮੈਨੂੰ ਦੱਸ ਦਿਓ। ਪੁੱਛ ਲਓ ਬੱਚੇ, ਸਮਝ ਆ ਗਏ ਸਾਰਾ ਇਹ ਪੁਆਇੰਟ? ਹਾਂਜੀ ਸਰ। ਦੱਸੋ ਅਗਰ ਕਿਸੇ ਨੂੰ ਕੋਈ ਪੁਆਇੰਟ ਨਹੀਂ ਸਮਝ ਆਇਆ ਤਾਂ। ਠੀਕ ਹੈ ਸਰ। ਅੱਗੇ ਆ ਰੋਲ ਆਫ ICT ਇਨ ਕ੍ਰੀਏਟਿੰਗ ਅਵੇਅਰਨੈਸ ਅਬਾਊਟ ਹਿਊਮਨ ਰਾਈਟਸ। ਸਭ ਤੋਂ ਪਹਿਲਾਂ ਆਪਾਂ ਮਦਰ ਟੈਰੇਸਾ ਦੀ ਕੋਟੇਸ਼ਨ ਦੇਖਾਂਗੇ ਕਿ ਹਿਊਮਨ ਰਾਈਟਸ ਆ ਨੋਟ ਅ ਪ੍ਰਿਵਿਲੇਜ ਕਨਫੇਅਰਡ ਬਾਈ ਦੀ ਗਵਰਨਮੈਂਟ, ਦੇ ਆਰ ਐਵਰੀ ਹਿਊਮਨ ਬੀਇੰਗਸ ਐਂਟਾਈਟਲਮੈਂਟ ਬਾਈ ਦੀ ਵਰਚੂ ਆਫ ਹਿਸ ਹਿਊਮੈਨਿਟੀ। ਮਨੁੱਖੀ ਅਧਿਕਾਰ ਜੋ ਆ ਉਹ ਸਾਡੇ ਮੁੱਢਲੇ ਅਧਿਕਾਰ ਹੁੰਦੇ ਨੇ। ਇਹ ਅਧਿਕਾਰ ਜੋ ਨੇ ਸਾਡੇ ਦੁਨੀਆਂ ਦੇ ਹਰ ਵਿਅਕਤੀ ਦੇ ਨਾਲ ਜਨਮ ਤੋਂ ਲੈ ਕੇ ਮੌਤ ਦੇ ਨਾਲ ਸੰਬੰਧਿਤ ਹਨ। ਇਹ ਅਧਿਕਾਰ ਸਾਂਝੀਆਂ ਕਦਰਾਂ ਕੀਮਤਾਂ ਜਿਵੇਂ ਕਿ ਨਿਰਪੱਖਤਾ, ਇਕੁਆਲਿਟੀ, ਸਤਿਕਾਰ ਤੇ ਫਰੀਡਮ ਤੇ ਆਧਾਰਿਤ ਨੇ। ਇਹ ਮਨੁੱਖੀ ਅਧਿਕਾਰ ਕਾਨੂੰਨ ਦੇ ਦੁਆਰਾ ਜਿਹੜੇ ਸੁਰੱਖਿਅਤ ਕੀਤੇ ਗਏ ਹਨ। ਫਸਟ ਪੁਆਇੰਟ ਹੈ ਇੰਕਲ ਕੇਅਰ ਦਾ ਵੈਲਿਊਸ। ICT ਬਹੁਤ ਸਾਰੇ ਤਰੀਕਿਆਂ ਦੇ ਨਾਲ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਇੰਟਰਨੈਟ ਵਰਗੀ ਜਿਹੜੀ ਸੂਚਨਾ ਸੰਚਾਰ ਟੈਕਨੋਲੋਜੀ ICT ਆ ਉਹ ਹਿਊਮਨ ਰਾਈਟਸ ਦੇ ਪ੍ਰਤੀ ਵੈਲਿਊਸ ਨੂੰ ਜੋ ਹੈ ਮਨੁੱਖ ਦੇ ਅੰਦਰ ਉਤਸ਼ਾਹਿਤ ਕਰ ਸਕਦੀ ਹੈ। ਸਪਰੈਡਿੰਗ ਅਵੇਅਰਨੈਸ। ICT ਵਿੱਚ ਜਾਣਕਾਰੀ ਤੇ ਸੰਚਾਰ ਦੇ ਇਲੈਕਟ੍ਰੋਨਿਕ ਢੰਗ ਨੇ ਜਿਵੇਂ ਕਿ ਮੋਬਾਈਲ, ਇੰਟਰਨੈਟ, ਕੰਪਿਊਟਰ, ਟੈਬ, ਸਮਾਰਟ TV ਆ ਸ਼ਾਮਿਲ ਨੇ। ਇਹ ਸਾਰੇ ਜਾਣਕਾਰੀ ਤੇ ਸੰਚਾਰ ਦੇ ਢੰਗ ਬਹੁਤ ਫਾਸਟ ਨੇ ਤੇ ਇਸ ਦੇ ਬਹੁਤ ਸਾਰੇ ਐਡਵਾਂਟੇਜ ਨੇ। ਤੇ ਇਹ ਸਾਰੇ ਐਡਵਾਂਟੇਜ ਮੋਬਾਈਲ, ਇੰਟਰਨੈਟ, ਕੰਪਿਊਟਰ, ਟੈਬ, ਸਮਾਰਟ TV ਆਦਿ ਇਹ ਹਿਊਮਨ ਰਾਈਟਸ ਬਾਰੇ ਅਵੇਅਰਨੈਸ ਪੈਦਾ ਕਰਨ ਦੇ ਵਿੱਚ, ਹਿਊਮਨ ਰਾਈਟਸ ਦੀ ਅਵੇਅਰਨੈਸ ਸਪਰੈਡ ਕਰਨ ਦੇ ਵਿੱਚ ਮਹੱਤਵਪੂਰਨ ਰੋਲ ਅਦਾ ਕਰਦੇ ਹਨ। ਥਰਡ ਪੁਆਇੰਟ ਹੈ ਐਨਹਾਂਸਡ ਐਂਡ ਸਟਰੈਂਥਨਡ ਬਾਈ ਹਿਊਮਨ ਰਾਈਟਸ ਕਲਚਰ। ICT ਹਿਊਮਨ ਰਾਈਟਸ ਲਈ ਇੱਕ ਤਾਕਤ ਦੇ ਵਜੋਂ ਵਧੇਰੇ ਪ੍ਰਭਾਵਸ਼ਾਲੀ ਹੁੰਦੇ ਹਨ। ICT ਜੋ ਹੈ ਤਾਨਾਸ਼ਾਹੀ ਹਕੂਮਤ ਤੇ ਫੌਜੀ ਤਾਨਾਸ਼ਾਹੀ ਨੂੰ ਚੁਣੌਤੀ ਦੇਣ ਵਾਲੀਆਂ ਵਿਰੋਧੀ ਲਹਿਰਾਂ ਜੋ ਨੇ ਉਹਦੇ ਲਈ ਇੱਕ ਗਲੋਬਲ ਪਲੇਟਫਾਰਮ ਜੋ ਹੈ ਪ੍ਰਦਾਨ ਕਰਦੇ ਹਨ। ICT ਦੇ ਦੁਆਰਾ ਮਜ਼ਬੂਤ ਕੀਤੇ ਜਾਣ ਵਾਲੇ ਜੋ ਸਿਵਲ ਸੁਸਾਇਟੀ ਦਾ ਹਰੇਕ ਸੰਗਠਨ ਦਾ ਵਿਕਸਿਤ ਰਿਸ਼ਤਾ ਜੋ ਹੈ ਡਿਵੈਲਪਮੈਂਟ ਰਿਲੇਸ਼ਨਸ਼ਿਪ ਜੋ ਹੈ ਉਹ ਹਿਊਮਨ ਰਾਈਟ ਕਲਚਰ ਦੇ ਲਈ ਬਹੁਤ ਮਹੱਤਵਪੂਰਨ ਹੈ। ਅਸੈਸਿਬਿਲਿਟੀ। ਇੰਟਰਨੈਟ ਆਧਾਰਿਤ ਜੋ ਮੀਡੀਆ ਉਹਦੇ ਵਾਧੇ ਨੇ ਹਿਊਮਨ ਰਾਈਟਸ ਦੀ ਜੋ ਕੋਕਰੀਕੁਲਰ ਐਕਟੀਵਿਟੀਜ਼ ਨੇ ਉਹਦੇ ਬਾਰੇ ਵਿਆਪਕ ਜਾਣਕਾਰੀ ਲਈ ਲੋਕਾਂ ਦੀ ਪਹੁੰਚ ਵਿੱਚ ਸਹਾਇਤਾ ਕੀਤੀ। ਇੰਟਰਨੈਟ ਤੇ ਕੁਝ ਵੈਬਸਾਈਟ ਨੇ ਜੋ ਵਿਸ਼ੇਸ਼ ਤੌਰ ਤੇ ਹਿਊਮਨ ਰਾਈਟਸ ਦੇ ਕੰਸਰਨ ਲਈ ਸਮਰਪਿਤ ਨੇ ਤੇ ਹਿਊਮਨ ਰਾਈਟਸ ਦੀ ਕਦਰਾਂ ਕੀਮਤਾਂ ਦੇ ਕਨਸੈਪਟ ਜੋ ਧਾਰਨਾ ਹੈ ਇਹਦੀ ਉਹਨੂੰ ਉਤਸ਼ਾਹਿਤ ਕਰਨ ਵਾਲੇ ਕਈ ਗਰੁੱਪ ਤੇ ਕਈ ਪਹਿਲਕਦਮੀ ਜੋ ਨੇ ਸੋਸ਼ਲ
ਨੈਟਵਰਕਿੰਗ ਤੇ ਮੌਜੂਦ ਹਨ। ਅੱਗੇ ਆ 5th ਪੁਆਇੰਟ, ਅਵੇਅਰਨੈਸ ਆਫ ਹਿਊਮਨ ਰਾਈਟਸ। ਆਈਸੀਟੀ ਜੋ ਹੈ ਲੋਕਾਂ ਨੂੰ ਹਿਊਮਨ ਰਾਈਟਸ ਦੇ ਪ੍ਰਤੀ ਅਵੇਅਰਨੈਸ ਪੈਦਾ ਕਰਨ ਦਾ ਇੱਕ ਸਾਧਨ ਮੁਹੱਈਆ ਕਰਦੀਆਂ ਹਨ। ਆਨਲਾਈਨ ਕਮਿਊਨਿਟੀਸ, ਆਨਲਾਈਨ ਕਮਿਊਨਿਟੀਸ ਜਿਵੇਂ ਗੂਗਲ, ਫੇਸਬੁੱਕ, ਵਟਸਐਪ, ਟਵਿੱਟਰ ਆਦਿ ਦੇ ਰਾਹੀਂ ਇਨਫੋਰਮੇਸ਼ਨ ਨੂੰ ਸੰਚਾਰਿਤ ਕਰਨ ਤੇ ਸਾਂਝਾ ਕਰਨ ਦੇ ਤਰੀਕਿਆਂ ਵਜੋਂ ਆਈਸੀਟੀ ਨੂੰ ਦੇਖਿਆ ਜਾਂਦਾ ਹੈ। ਇਹ ਆਨਲਾਈਨ ਕਮਿਊਨਿਟੀਸ ਜੋ ਨੇ ਇਹ ਲੋਕਾਂ ਨੂੰ ਬੈਟਰ ਅੰਡਰਸਟੈਂਡਿੰਗ ਨੂੰ ਪ੍ਰਾਪਤ ਕਰਨ ਵਿੱਚ ਮਦਦ ਕਰਦੀਆਂ ਨੇ। ਆਨਲਾਈਨ ਕਮਿਊਨਿਟੀਸ ਜੋ ਨੇ ਇਹਦੇ ਰਾਹੀਂ ਅਸੀਂ ਹਿਊਮਨ ਰਾਈਟਸ ਬਾਰੇ ਅਵੇਅਰਨੈਸ ਇੱਕ ਦੂਜੇ ਨਾਲ ਸਾਂਝਾ ਕਰ ਸਕਦੇ ਹਾਂ। ਅਸਟੈਬਲਿਸ਼ ਦੀ ਗਲੋਬਲ ਸਿਵਲ ਸੁਸਾਇਟੀ। ICT ਜੋ ਹੈ ਮਨੁੱਖੀ ਅਧਿਕਾਰਾਂ ਦੇ ਬਾਰੇ ਜਾਗਰੂਕਤਾ ਫੈਲਾਉਣ ਵਿੱਚ ਇੱਕ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ICT ਹਿਊਮਨ ਰਾਈਟਸ ਨੂੰ ਉਤਸ਼ਾਹਿਤ ਕਰਨ ਤੇ ਗਲੋਬਲ ਸਿਵਲ ਸੁਸਾਇਟੀ ਦੀ ਸਥਾਪਨਾ ਆਦਿ ਦਾ ਸਮਰਥਨ ਕਰ ਸਕਦੀ ਹੈ। ਇਸ ਦੇ ਨਾਲ ਜੋ ਹੈ ਅਸੀਂ ਗਲੋਬਲ ਸਿਵਲ ਸੁਸਾਇਟੀ ਨੂੰ ਵੀ ਅਸਟੈਬਲਿਸ਼ ਕਰ ਸਕਦੇ ਹਾਂ। ਓਪਰਚੁਨਿਟੀ ਫੋਰ ਪਾਰਟੀਸਪੇਟ। ICT ਲੋਕਾਂ ਨੂੰ ਹਿਊਮਨ ਰਾਈਟਸ ਦੇ ਪ੍ਰਤੀ ਅਵੇਅਰਨੈਸ ਫੈਲਾਉਣ ਵਿੱਚ ਹਿੱਸਾ ਲੈਣ ਦਾ ਮੌਕਾ ਦਿੰਦੀਆਂ ਨੇ। ਐਕਟਿਵਿਸਟ ਤੇ ਐਕਸਪਰਟ ਜੋ ਨੇ TV ਚੈਨਲ ਦੇ ਰਾਹੀਂ, ਇੰਟਰਨੈਟ ਦੇ ਰਾਹੀਂ ਲੋਕਾਂ ਦੇ ਅੰਦਰ ਅਵੇਅਰਨੈਸ ਪੈਦਾ ਕਰਨ ਦੇ ਲਈ ਕਈ ਤਰ੍ਹਾਂ ਦੇ ਐਕਟੀਵਿਟੀਜ਼ ਜੋ ਨੇ ਉਹਦੇ ਬਾਰੇ ਆਪਣੀ ਸਲਾਹ ਦਿੰਦੇ ਨੇ। ਜੇ ਕੋਈ ਪੁਆਇੰਟ ਨਾ ਸਮਝ ਆਇਆ ਹੋਵੇ। ਠੀਕ ਹੈ ਬੱਚੇ, ਚਲੋ ਠੀਕ ਹੈ ਜੀ ਅਰਵਿੰਦਰ। ਠੀਕ ਹੈ ਬੱਚੇ। ਅੱਗੇ ਆ ਰੋਲ ਆਫ ਰੋਲ ਆਫ ICT ਇਨ ਕ੍ਰੀਏਟਿੰਗ ਅਵੇਅਰਨੈਸ ਅਬਾਊਟ ਪੀਸ ਵੈਲਿਊਜ਼। ਦ ਸਿੰਪਲ ਪਾਰਟ, ਸਾਇਲੈਂਸ ਇਜ਼ ਪ੍ਰੇਅਰ, ਪ੍ਰੇਅਰ ਇਜ਼ ਫੇਥ, ਫੇਥ ਇਜ਼ ਲਵ, ਲਵ ਇਜ਼ ਸਰਵਿਸ, ਦ ਫਰੂਟ ਆਫ ਸਰਵਿਸ ਇਜ਼ ਪੀਸ, ਮਦਰ ਟੈਰੇਸਾ। ਮੀਨਿੰਗ ਆਫ ਪੀਸ ਐਜੂਕੇਸ਼ਨ, ਸ਼ਾਂਤੀ ਸਿੱਖਿਆ ਜੋ ਪੀਸ ਐਜੂਕੇਸ਼ਨ ਆ ਉਹ ਵੈਲਿਊਜ਼ ਨੌਲੇਜ ਨੂੰ ਪ੍ਰਾਪਤ ਕਰਨ, ਐਟੀਟਿਊਡਸ ਤੇ ਸਕਿੱਲਸ ਨੂੰ ਡਿਵੈਲਪ ਕਰਨ ਦੀ ਇੱਕ ਪ੍ਰਕਿਰਿਆ ਹੈ। ਪੀਸ ਐਜੂਕੇਸ਼ਨ ਜੋ ਹੈ ਹਰ ਵਿਅਕਤੀ ਦੇ ਲਈ ਬਹੁਤ ਜ਼ਰੂਰੀ ਹੈ। ਇਹ ਵਿਅਕਤੀ ਦੇ ਅੰਦਰ ਜੋ ਹੈ ਪੀਸ ਵੈਲਿਊਜ਼ ਪੈਦਾ ਕਰਦੀ ਹੈ। ਪੀਸ ਵੈਲਿਊਜ਼ ਤਾਂ ਹੋ ਸਕਦੀ ਹੈ ਜੇ ਅਸੀਂ ਕੌਨਫਲਿਕਟ ਨੂੰ ਦੂਰ ਕਰ ਸਕੀਏ। 1st ਪੁਆਇੰਟ ਹੈ ਟੂ ਪ੍ਰਮੋਟ ਪੀਸ। ICT ਦੇ ਰਾਹੀਂ ਅਸੀਂ ਪੀਸ ਨੂੰ ਉਤਸ਼ਾਹਿਤ ਕੀਤਾ ਜਾ ਸਕਦਾ ਹੈ ਤਾਂ ਜੋ ਲੰਬੇ ਸਮੇਂ ਤੋਂ ਸੰਘਰਸ਼ ਚੱਲਿਆ ਆ ਰਿਹਾ ਉਹ ਖਤਮ ਹੋ ਸਕੇ। ਟੂ ਪ੍ਰੋਵਾਈਡ ਇਨਫੋਰਮੇਸ਼ਨ, ICT ਵਿਅਕਤੀ ਨੂੰ ਪੀਸ ਵੈਲਿਊਜ਼ ਪ੍ਰਤੀ ਇਨਫੋਰਮੇਸ਼ਨ ਪ੍ਰਦਾਨ ਕਰਨ ਦੇ ਵਿੱਚ ਵੀ ਮਦਦ ਕਰਦੀ ਹੈ। ICT ਦੇ ਜ਼ਰੀਏ ਵਿਅਕਤੀ ਜੋ ਹੈ ਉਸ ਕੌਨਫਲਿਕਟ ਤੇ ਪ੍ਰੋਬਲਮ ਜੋ ਹੈ ਉਹਨੂੰ ਹੱਲ ਕਰਨ ਦੇ ਲਈ, ਉਹਨੂੰ ਸੋਲਵ ਕਰਨ ਦੇ ਲਈ ਜੋ ਸੰਦੇਸ਼ ਨੇ ਜੋ ਇਨਫੋਰਮੇਸ਼ਨ ਮੈਸੇਜਿਸ ਨੇ ਉਹਨੂੰ ਆਪਣੇ ਮਨ ਵਿੱਚ ਲਿਆਉਂਦਾ ਹੈ। ਇੰਪੋਰਟੈਂਟ ਰੋਲ ਇਨ ਮੈਨੀ ਵੇਸ, ICT ਬਹੁਤ ਸਾਰੇ ਤਰੀਕਿਆਂ ਦੇ ਨਾਲ ਮਹੱਤਵਪੂਰਨ ਰੋਲ ਅਦਾ ਕਰ ਸਕਦੀ ਹੈ। ICT ਜੋ ਹੈ ਨੋਨ ਵਾਇਲੈਂਸ, ਗਲੋਬਲ ਸਿਵਲ ਸੁਸਾਇਟੀ ਦੀ ਸਥਾਪਨਾ ਤੇ ਪੀਸ ਵੈਲਿਊ ਨੂੰ ਜੋ ਹੈ ਉਤਸ਼ਾਹਿਤ ਕਰ ਸਕਦੀ ਹੈ, ਜਿਸ ਦੇ ਨਾਲ ਪੀਸ ਵੈਲਿਊਸ ਨੂੰ ਦੀ ਅਵੇਅਰਨੈਸ ਜੋ ਹੈ ਮਨੁੱਖ ਦੇ ਵਿੱਚ ਪੈਦਾ ਹੋ ਸਕੇ। ਟੂ ਇੰਪਰੂਵ ਡਿਸੀਜ਼ਨ ਮੇਕਿੰਗ, ICT ਜੋ ਹੈ ਫੈਸਲਾ ਲੈਣ ਦੇ ਹੁਨਰਾਂ ਵਿੱਚ ਸੁਧਾਰ ਕਰਨ ਵਿੱਚ ਮਦਦ ਕਰ ਸਕਦੀ ਹੈ। ਵਰਚੁਅਲ ਗੇਮਸ ਤੇ ਸਟਿਮੂਲੇਸ਼ਨਸ ਦੇ ਰਾਹੀਂ ਅਵੇਅਰਨੈਸ ਤੇ ਅੰਡਰਸਟੈਂਡਿੰਗ ਨੂੰ ਜੋ ਹੈ ਪੈਦਾ ਕੀਤਾ ਜਾ ਸਕਦਾ, ਉਹਨੂੰ ਵਧਾਇਆ ਜਾ ਸਕਦਾ ਹੈ। ਟੂ ਹੈਲਪ ਪੀਪਲ ਅੰਡਰਸਟੈਂਡਿੰਗ ਈਚ ਅਦਰ, ICT ਜੋ ਹੈ ਖਾਸ ਕਰ ਇੰਟਰਨੈਟ ਜੋ ਹੈ ਜੋ ਦੂਰ ਸਾਡੇ ਹਾਲਾਤਾਂ ਨੂੰ ਸਮਝਣ ਯੋਗ ਬਣਾ ਸਕਦਾ ਹੈ। ਵੱਖ ਵੱਖ ਸੱਭਿਆਚਾਰਾਂ, ਭਾਸ਼ਾਵਾਂ ਅਤੇ ਚਿੰਤਾਵਾਂ ਦੇ ਕਾਰਨ ਜੋ ਹੈ ਲੋਕਾਂ ਵਿੱਚ ਸਮਝ ਵੱਧ ਸਕਦੀ ਹੈ। ਮਤਲਬ ਕਿ ਇਹਦੇ ਨਾਲ ਲੋਕ ਜਿਹੜੇ ਨੇ ICT ਦੇ ਜ਼ਰੀਏ ਅੰਡਰਸਟੈਂਡਿੰਗ ਜੋ ਹੈ ਇੱਕ ਦੂਜੇ ਨਾਲ ਆਦਾਨ ਪ੍ਰਦਾਨ ਕਰ ਸਕਦੇ ਨੇ, ਇੱਕ ਦੂਜੇ ਨਾਲ ਸਲਾਹ ਕਰ ਸਕਦੇ ਨੇ। ਟੂ ਪ੍ਰੋਵਾਈਡ ਨੈਸੈਸਰੀ ਇਨਫੋਰਮੇਸ਼ਨ, ICT ਜੋ ਹੈ ਉਹ ਵਿਅਕਤੀਆਂ ਤੇ ਕਮਿਊਨਿਟੀਜ਼ ਦੇ ਆਪਸ ਵਿੱਚ ਸਾਂਝ ਨੂੰ ਸਾਂਝਾ ਕਰਨ, ਆਪਸ ਵਿੱਚ ਸਿੱਖਣ ਤੇ ਇੱਕ ਦੂਜੇ ਨਾਲ ਗੱਲਬਾਤ ਕਰਨ ਦੀ ਯੋਗਤਾ ਵਿੱਚ ਸੁਧਾਰ ਕਰਕੇ ਰਿਲੇਸ਼ਨਸ਼ਿਪ ਜੋ ਨੇ ਉਹਨਾਂ ਨੂੰ ਹੋਰ ਮਜ਼ਬੂਤ ਕਰ ਸਕਦਾ ਹੈ। ਓਪਰਚੁਨਿਟੀ ਫੋਰ ਪਾਰਟੀਸਪੇਟ, ICT ਜੋ ਹੈ ਲੋਕਾਂ ਨੂੰ ਪੀਸ ਵੈਲਿਊਜ਼ ਪ੍ਰਤੀ ਅਵੇਅਰਨੈਸ ਫੈਲਾਉਣ ਵਿੱਚ ਪਾਰਟੀਸਪੇਟ ਲੈਣ ਦੇ ਨਾਲ ਦਾ ਮੌਕਾ ਦਿੰਦੀਆਂ ਨੇ। ਐਕਟੀਵਿਸਟ ਤੇ ਐਕਸਪਰਟ ਜੋ ਨੇ ਉਹ TV ਚੈਨਲਾਂ ਦੇ ਜ਼ਰੀਏ ਤੇ ਇੰਟਰਨੈਟ ਦੇ ਜ਼ਰੀਏ ਲੋਕਾਂ ਦੇ ਅੰਦਰ ਅਵੇਅਰਨੈਸ ਵਧਾਉਣ ਦੇ ਲਈ ਨਵੀਨਤਮ ਗਤੀਵਿਧੀਆਂ ਬਾਰੇ ਆਪਣੀ ਸਲਾਹ ਦਿੰਦੇ ਨੇ।
ਆਨਲਾਈਨ ਕਮਿਊਨਿਟੀਜ਼, ਆਨਲਾਈਨ ਕਮਿਊਨਿਟੀ ਜਿਵੇਂ ਆਪਾਂ ਪਿੱਛੇ ਗੱਲ ਕੀਤੀ ਹੈ, ਗੂਗਲ, ਟਵਿੱਟਰ, ਵਟਸਐਪ, ਫੇਸਬੁੱਕ ਆਦਿ ਦੇ ਰਾਹੀਂ ਇਨਫੋਰਮੇਸ਼ਨ ਨੂੰ ਸੰਚਾਰਿਤ ਕਰਨ ਤੇ ਸਾਂਝਾ ਕਰਨ ਦੇ ਤਰੀਕਿਆਂ ਵਜੋਂ ICT ਨੂੰ ਦੇਖਿਆ ਜਾਂਦਾ ਹੈ। ਇਹ ਆਨਲਾਈਨ ਕਮਿਊਨਿਟੀਜ਼ ਜੋ ਨੇ ਲੋਕਾਂ ਨੂੰ ਬੈਟਰ ਅੰਡਰਸਟੈਂਡਿੰਗ ਨੂੰ ਪ੍ਰਾਪਤ ਕਰਨ ਵਿੱਚ ਮਦਦ ਕਰਦੀਆਂ ਨੇ ਤੇ ਇਹਦੇ ਨਾਲ ਜੋ ਹੈ ਪੀਸ ਵੈਲਿਊ ਬਾਰੇ ਅਵੇਅਰਨੈਸ ਪੈਦਾ ਵੀ ਕਰ ਸਕਦੀਆਂ ਨੇ। ਅਵੇਅਰਨੈਸ ਆਫ ਪੀਸ ਵੈਲਿਊਜ਼, ICT ਜੋ ਹੈ ਉਹ ਲੋਕਾਂ ਨੂੰ ਪੀਸ ਵੈਲਿਊ ਪ੍ਰਤੀ ਅਵੇਅਰਨੈਸ ਪੈਦਾ ਕਰਨ ਦਾ ਇੱਕ ਸਾਧਨ ਮੁਹੱਈਆ ਕਰਦੀਆਂ ਨੇ। ਇਸ ਪ੍ਰਕਾਰ ICT ਜੋ ਹੈ ਉਹ ਹਿਊਮਨ ਰਾਈਟਸ ਤੇ ਪੀਸ ਵੈਲਿਊ ਬਾਰੇ ਜਾਗਰੂਕਤਾ ਫੈਲਾਉਣ ਵਿੱਚ ਇੱਕ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ICT ਇਨਫੋਰਮੇਸ਼ਨ ਕਮਿਊਨੀਕੇਸ਼ਨ ਟੈਕਨੋਲੋਜੀ ਜੋ ਹੈ ਉਹ ਹਿਊਮਨ ਰਾਈਟਸ ਦੇ ਪ੍ਰਤੀ ਤੇ ਪੀਸ ਵੈਲਿਊ ਨੂੰ ਉਤਸ਼ਾਹਿਤ ਕਰਨ ਤੇ ਗਲੋਬਲ ਸਿਵਲ ਸੁਸਾਇਟੀ ਦੀ ਸਥਾਪਨਾ ਆਦਿ ਦਾ ਵੀ ਸਮਰਥਨ ਕਰ ਸਕਦੀ ਹੈ। ਪੁਆਇੰਟ ਸਮਝ ਆ ਗਏ ਸਾਰੇ? हाँ बच्चे दसो, समझ आया सारा? देखो पेपर लिए ठीक हो गया क्वेश्चन? हाँ जी सर, ठीक है।